ਚਲਾਵਨ ਸੰਤ ਉਬਾਰਨ ਦੁਸ਼ਟ ਸਬਾਂ ਕੋ ਮੋਲ ਸਬਨ ਕੋ ਮੂਲੇ ਉਪਾਰਣ ਧਰਮ ਚਲਾਵਣ ਸੰਤ ਉਭਾਰਣ ਦੁਸ਼ਟ ਸਬਨ ਕੋ ਮੂਲੇ ਉਪਾਰਣ ਦੁਸ਼ਟ ਸਬਨ ਕੋ ਹਮ ਇਹ ਕਾਜ ਜਗਤ ਮੋਆਏ ਧਰਮ ਹੇਤ ਗੁਰਦੇਵ ਪੁਠਾਏ ਹਮ ਇਹ ਕਾਜ ਜਗਤ ਮੋਆਏ ਧਰਮ ਸਬਨ ਕੋ ਮੂਲੇ ਉਪਾਰਣ ਧਰਮ ਚਲਾਵਣ ਸੰਤ ਉਭਾਰਣ ਦੁਸ਼ਟ ਸਬਨ ਕੋ ਮੂਲੇ ਉਪਾਰਣ ਦੁਸ਼ਟ ਸਬਨ ਕੋ ਜਹਾਂ ਤਹਾਂ ਤੁਮ ਧਰਮ ਬਿਥਾਰੋ ਦੁਸ਼ਟ ਦੋਖੀਆਂ ਪਕੜ ਪੁਛਾਰੋ ਜਹਾਂ ਤਹਾਂ ਤੁਮ ਧਰਮ ਬਿਥਾਰੋ ਦੁਸ਼ਟ ਦੋਖੀਆਂ
ਚਲਾਵਣ ਸੰਤ ਉਭਾਰਣ ਦੁਸ਼ਟ ਸਪਨ ਕੋ ਬਲ ਕੋ ਮੂਲੇ ਉਪਾਰਣ ਦੁਸ਼ਟ ਸਬਲ ਕੋ ਬਨ ਕੋ ਮੂਲੇ ਉਪਾਰਣ ਧਰਮ ਚਲਾਵਣ ਸੰਤ ਉਭਾਰਣ ਦੁਸ਼ਟ ਸਬਨ ਕੋ ਮੂਲੇ ਉਪਾਰਣ ਦੁਸ਼ਟ ਸਬਨ ਕੋ ਧਰਮ ਚਲਾਵਣ ਸੰਤ ਉਬਾਰਣ ਦੁਸ਼ਟ ਸਬਲ ਕੋ ਮੂਲ ਉਪਾਰਣ ਧਰਮ ਚਲਾਵਣ ਸੰਤ ਉਬਾਰਣ ਦੁਸ਼ਟ ਸਬਲ ਧਰਮ ਚਲਾਵਣ।
ਆਪਣਾ ਸੁੱਤ ਤੋਹੇ ਨਿਵਾਜਾ ਪੰਥ ਪਰ ਚੁਰ ਕਰ ਬੇਕੋ ਸਾਜਾ ਜਹਾਂ ਤਹਾਂ ਤੇ ਧਰਮ ਚਲਾਏ ਕਬੂਦ ਕਰਨ ਤੇ ਲੋਕ ਹਟਾਏ ਧਰਮ ਚਲਾਵਣ ਸੰਤ ਉਭਾਰਣ ਦੁਸ਼ਟ ਸਬਲ ਕੋ ਮੂਲ ਉਪਾਰਣ ਏ ਕਾਰਣ ਪ੍ਰਭ ਮੋਹੇ ਪਠਾਇਓ ਤਬ ਮੈਂ ਜਗਤ ਜਨਮ ਧਰ ਆਇਓ ਜਿਮ ਤਿਨ ਕਹੇ ਤਿਨੇ ਤਿਮ ਕਹਿ ਹੋ ਔਰ ਕਿਸੂ ਤੇ ਬੈਰ ਨ ਗਏ ਜੋ ਹਮ ਕੋ ਪਰਮੇਸ਼ਰ ਉਚਰੇ ਜੋ ਹਮ ਕੋ ਪਰਮੇਸ਼ਰ ਉਚਰੇ ਤੇ ਸਭ ਨਰਕ ਕੁੰਡ ਮੇ ਮੋਕੋ ਦਾਸ ਤਵਨ ਕਾ ਜਾਣੋ ਯਾ ਮੈਂ ਭੇਦ ਨਰ ਚ ਪੁਛਾਣੋ ਮੈਂ ਹੋ ਪਰਮ ਪੁਰਖ ਕੋ ਦਾਸਾ ਦੇਖਣ ਆਇਓ ਜਗਤ ਤੁਮਾਸ਼ਾ ਜੋ ਪ੍ਰਭ ਜਗਤ ਕਹਾ ਸੋ ਕਹਿ ਹੋ ਮ੍ਰਿਤ ਲੋਕ ਤੇ ਮੋਨ ਨ ਰਹਿ ਹੋ ਧਰਮ ਚਲਾਵਣ ਸੰਤ ਉਬਾਰਣ ਦੁਸ਼ਟ ਸਭਣ ਕੋ ਮੂਲ ਉਪਾਰ ਧਰਮ ਚਲਾਵਣ ਸੰਸਾਰ ਤੇ ਕੀ ਧਰਮ ਪਹਿਲੇ ਨਹੀਂ ਸੀ ਹਾਂ ਧਰਮ ਤੇ ਹੈ ਸੀ ਇਹ ਜਗਤ ਜਦ ਦਾ ਬਣਿਆ ਇਹਦੇ ਚਾਰ ਯੁੱਗ ਹੋਏ ਹਨ ਤੇ ਚਾਰਾਂ ਯੁੱਗਾਂ ਦੇ ਅੰਦਰ ਚਾਰ ਪ੍ਰਕਾਰ ਦਾ ਹੀ ਧਰਮ ਹੋਇਆ ਹੈ ਜਿਉਂ ਜਿਉਂ ਯੁੱਗ ਨੇ ਤਬਦੀਲੀ ਲਈ ਤਿਵੇਂ ਤਿਵੇਂ ਧਰਮ ਤਬਦੀਲ ਆਇਆ ਆਓ ਜਰਾ ਪਛੋਕੜ ਵਿੱਚ ਚੱਲੀਏ ਕਿ ਚਾਰ ਯੁੱਗ ਤੇ ਚਾਰੇ ਯੁੱਗਾਂ ਦਾ ਵੱਖੋ ਵੱਖ ਧਰਮ ਸਤਯੁੱਗ ਤ੍ਰੇਤੇ ਦੁਆਪਰ ਤੇ ਕਲਯੁੱਗ ਹੁਣ ਸਾਹਿਬ ਸਤਯੁੱਗ ਦੀ ਗੱਲ ਕਰਦੇ ਹਨ ਕਿ ਸਤਯੁੱਗ ਦਾ ਧਰਮ ਕੀ ਸੀ ਸਤ ਯੁਗ ਸੱਚ ਕਹੇ ਸਭ ਕੋਈ ਸਤ ਯੁਗ ਸੱਚ ਕਹੇ ਸਭ ਕੋਈ ਘਰ ਘਰ ਭਗਤ ਗੁਰਮੁਖ ਹੋਈ ਸਤ ਯੁਗ ਦਾ ਧਰਮ ਸੀ ਸੱਚ ਬੋਲਣਾ
ਸੱਚ ਵੇਖਣਾ ਤੇ ਸੱਚ ਸੁਣਨਾ। ਤੇ ਸਤਿਯੁਗ ਦੇ ਅੰਦਰ ਧਰਮ ਦੇ ਪੈਰ ਕਿੰਨੇ ਸਨ? ਸਾਹਿਬ ਕਹਿੰਦੇ ਨੇ ਸਤਿਯੁਗ ਧਰਮ ਪੈਰ ਹੈ ਚਾਰ। ਧਰਮ ਦੇ ਚਾਰ ਪੈਰ ਸਨ ਤੇ ਸਤਿਯੁਗ ਦਾ ਧਰਮ ਸੀ ਸੱਤ ਬੋਲਣ। ਸਤਿਯੁਗ ਬੀਤਿਆ ਵਾਰੀ ਤ੍ਰੇਤੇ ਦੀ ਆਈ ਤੇ ਸਤਿਯੁਗ ਅੰਦਰ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਕਥਨ ਮੁਤਾਬਕ ਸਤਿਯੁਗ ਰਤ ਸੰਤੋਖ ਤਾ ਧਰਮ ਅਗੈ ਰਥਵਾਓ। ਸਤਿਯੁਗ ਦਾ ਰਥ ਧਰਮ ਦਾ ਸੀ ਤੇ ਰਥਵਾਈ ਕੌਣ ਸੀ? ਸਤਿਯੁਗ ਰਥ ਸੰਤੋਖ ਕਾ ਧਰਮ ਅਗੈ ਰਥਵਾਓ। ਸੰਤੋਖ ਦਾ ਰਥ ਤੇ ਧਰਮ ਉਸਦਾ ਰਥਵਾਈ ਸੀ। ਸਤਿਯੁਗ ਬੀਤਿਆ ਵਾਰੀ ਤ੍ਰੇਤੇ ਦੀ ਆ ਗਈ ਪ੍ਰੇਤੇ ਧਰਮ ਕਲਾ ਇੱਕ ਚੂਕੀ ਤੀਨ ਚਰਨ ਇੱਕ ਦੁਬਦਾ ਸੂਕੀ। ਪ੍ਰੇਤੇ ਅੰਦਰ ਧਰਮ ਦੀ ਇੱਕ ਕਲਾ ਚੁੱਕੀ ਗਈ, ਬਾਕੀ ਤਿੰਨ ਪੈਰ ਰਹਿ ਗਏ। ਤੇ ਤ੍ਰੇਤੇ ਦੀ ਗੱਲ ਸਤਿਗੁਰੂ ਨੇ ਬੜੀ ਸੁੰਦਰ ਕਰਕੇ ਆਖੀ ਹੈ। ਤੇ ਤ੍ਰੇਤੇ ਦੇ ਅਵਤਾਰ ਕੌਣ ਸਨ? ਸ਼੍ਰੀ ਰਾਮ। ਜਿਵੇਂ ਯੁੱਗ ਤਬਦੀਲ ਹੋਇਆ ਤੇ ਸ਼੍ਰੀ ਰਾਮ ਨੇ ਆ ਕੇ ਉਪਦੇਸ਼ ਕੀਤਾ ਕਿ ਯੁੱਗ ਤਬਦੀਲ ਹੋਇਆ, ਆਓ ਭਾਈ ਹੁਣ ਧਰਮ ਵੀ ਤਬਦੀਲ ਕਰੀਏ। ਧਰਮ ਤਬਦੀਲ ਹੋਇਆ, ਧਰਮ ਕੀ ਬਣ ਗਿਆ? ਸ਼੍ਰੀ ਰਾਮ ਦੇ ਵਕਤ ਜੱਗ ਆਰੰਭ ਹੋ ਗਿਆ। ਸੋਮ ਜੱਗ, ਹੋਮ ਜੱਗ, ਅਸਮੇਧ ਜੱਗ, ਗਊ ਵੇਦ ਜੱਗ, ਇਹ ਆਦਿਕ ਜੱਗ ਹੋਣ ਲੱਗੇ। ਲੋਕਾਂ ਸਮਝ ਆ ਖੋਰੇ ਇਹੀ ਧਰਮ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਉਪਦੇਸ਼ ਕਰਦੇ ਨੇ ਪ੍ਰੇਤੇ ਰਥ ਜਤੇ ਕਾ ਜੋਰ ਅਗੈ ਰਥਵਾਓ। ਸਤਿਗੁਰ ਦਾ ਕਥਨ ਹੈ ਸੱਤ ਧਰਮ ਦੇ ਨਾਲ ਜੁੜੇ ਹੈ। ਕਹਿੰਦੇ ਨੇ ਹੁਣ ਸੰਤੋਖ ਹੈ ਤੇ ਧਰਮੀ ਵੀ ਹੈ ਤੇ ਨਾਲ ਤ੍ਰੇਤੇ ਰਥ ਜਤੇ ਕਾ ਜੋਰ ਅੱਗੇ ਰਥਵਾਓ। ਜਤ ਹੈ ਤੇ ਜੋਰ ਵੀ ਹੈ, ਜੇ ਜਤ ਨਹੀਂ ਤੇ ਜੋਰ ਵੀ ਨਹੀਂ ਹੋ ਸਕਦਾ। ਇਹ ਹੈ ਤ੍ਰੇਤੇ ਦੀ ਬਾਤ। ਤੇ ਤ੍ਰੇਤੇ ਅੰਦਰ ਸ਼੍ਰੀ ਰਾਮ ਅਵਤਾਰ ਸਨ। ਤ੍ਰੇਤੇ ਬੀਤਿਆ ਵਾਰੀ ਆ ਗਈ ਦੁਆਪਰ ਦੀ। ਜਦੋਂ ਦੁਆਪਰ ਆਇਆ ਯੁੱਗ ਨੇ ਤਬਦੀਲੀ ਲਈ ਤੇ ਦੁਆਪਰ ਦੇ ਅਵਤਾਰ ਸ਼੍ਰੀ ਕ੍ਰਿਸ਼ਨ ਆ ਗਏ। ਹੁਣ ਧਰਮ ਵੀ ਤਬਦੀਲ ਹੋਏਗਾ। ਦੁਆਪਰ ਧਰਮ ਦੋਏ ਪੈਰ ਰਖਾਏ। ਸਤਿਯੁਗ ਦੇ ਅੰਦਰ ਧਰਮ ਦੇ ਚਾਰ ਪੈਰ, ਤ੍ਰੇਤੇ ਅੰਦਰ ਤਿੰਨ ਪੈਰ ਤੇ ਦੁਆਪਰ ਅੰਦਰ ਕੇਵਲ ਦੋ ਪੈਰ ਰਹੇ। ਤੇ ਸ਼੍ਰੀ ਕ੍ਰਿਸ਼ਨ ਨੇ ਉਪਦੇਸ਼ ਕੀਤਾ ਕਿ ਆਓ ਭਾਈ ਪੂਜਾ ਕਿਰਿਆ ਕਰੋ। ਲੋਕ ਪੂਜਾ ਕਿਰਿਆ ਕਰਨ ਲੱਗ ਪਏ। ਧਰਮ ਨੇ ਫਿਰ ਤਬਦੀਲੀ ਲਈ। ਸਤਿਗੁਰੂ ਉਪਦੇਸ਼ ਕਰਦੇ ਨੇ ਦੁਆਪਰ ਰਥ ਤਪੇ ਕਾ ਦੁਆਪਰ ਰਥ ਤਪੇ ਕਾ ਸਤ ਅਗੈ ਰਥਵਾਓ।
ਦੁਆਪਰ ਰਤ ਪੇਕਾ ਤੇ ਰਥਵਾਈ ਕੌਣ ਸਤ ਬਣੀ। ਇਹ ਸੱਚ ਹੈ ਸੰਤੋਖ ਤੋਂ ਧਰਮ ਤੇ ਜਤ ਤੋਂ ਜੋਰ ਤੇ ਤਪ ਤੋਂ ਸਤ ਪੈਦਾ ਹੁੰਦਾ। ਹੁਣ ਦੁਆਪਰ ਵੀ ਬੀਤੇ ਆ, ਵਾਰੀ ਆ ਗਈ ਕੋਰ ਕਲਯੁਗ ਦੀ। ਜਦੋਂ ਕਲਯੁਗ ਆਇਆ ਤੇ ਕਲਯੁਗ ਦੇ ਅਵਤਾਰ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਹੋਏ। ਗੁਰੂ ਨਾਨਕ ਪਾਤਸ਼ਾਹ ਉਪਦੇਸ਼ ਕੈਸਾ ਕਰਦੇ ਨੇ ਕਿ ਕਲਯੁਗ ਕੈਸਾ ਆਇਆ। ਕਲ ਕਾ ਤੀਰਾ ਜੇ ਕਾ ਸਾਈ, ਧਰਮ ਪੰਥ ਕਰ ਉਡਰਿਆ, ਕੂੜ ਅਮਾਵਸ ਸੱਚ ਚੰਦਰਮਾ, ਦਿਸੇ ਨਾਹੀ ਕਹਿ ਚੜਿਆ। ਕਹਿੰਦੇ ਨੇ ਕਲਯੁਗ ਦੇ ਰਾਜੇ ਕਸਾਈਆਂ ਦਾ ਰੂਪ ਲੈ ਕੇ ਆਏ। ਕਲਯੁਗ ਦੀ ਹਾਲਤ ਬਿਆਨ ਕਰਦੇ ਨੇ ਕਿ ਕਲਯੁਗ ਕੈਸਾ ਆਇਆ, ਯੁਗ ਤਬਦੀਲ ਹੋਇਆ, ਧਰਮ ਨੇ ਤਬਦੀਲੀ ਕਿਵੇਂ ਲਈ। ਸੱਚ ਕਾਲ ਕੂੜ ਵਰਤਿਆ, ਕਲ ਕਾ ਲਿਖ ਬੈਤਾਲ, ਕੂੜ ਰਾਜਾ ਕੂੜ ਪਰਜਾ, ਕੂੜ ਸਭ ਸੰਸਾਰ, ਸ਼ਰਮ ਧਰਮ ਦੋਇ ਛਾਪ ਖਲੋਤੇ, ਕੂੜ ਫਿਰੇ ਪਰਦਾਨ ਮਿਲਾ ਲੋ। ਹਰ ਪਾਸੇ ਕੂੜ ਦਾ ਪਸਾਰਾ ਹੋ ਗਿਆ। ਹੁਣ ਕੂੜ ਦੇ ਪਸਾਰੇ ਅੰਦਰ ਧਰਮ ਦੀ ਗੱਲ ਕਰਨੀ ਬੜੀ ਮੁਸ਼ਕਲ ਬਾਤ ਸੀ, ਲੇਕਿਨ ਸਤਿਗੁਰ ਨੇ ਫਿਰ ਵੀ ਸੱਚ ਦੀ ਆਵਾਜ਼ ਨੂੰ ਦਬਾਇਆ ਨਹੀਂ, ਸਨਮੁਖ ਹੋ ਕੇ ਗੱਲ ਕਹੀ ਕਿ ਸੱਚ ਕੀ ਹੈ। ਹੁਣ ਧਿਆਨ ਦੇਣਾ, ਧਰਮ ਤੇ ਦ੍ਰਿੜ ਰਹਿਣਾ ਗੱਲ ਬੜੀ ਮੁਸ਼ਕਲ ਹੈ। ਏਕੋ ਧਰਮ ਦ੍ਰਿੜੈ ਸੱਚ ਕੋਈ, ਇੱਕ ਧਰਮ ਤੇ ਦ੍ਰਿੜ ਰਹਿਣਾ ਇਹ ਕੋਈ ਵਿਸ਼ਵਾਸ ਵਾਲਾ ਹੀ ਹੋ ਸਕਦਾ ਹੈ। ਸੋ ਕਲਯੁਗ ਦੇ ਅੰਦਰ ਜਦੋਂ ਗੁਰੂ ਨਾਨਕ ਦੀ ਵਾਰੀ ਆਈ ਤੇ ਗੁਰੂ ਨਾਨਕ ਪਾਤਸ਼ਾਹ ਉਪਦੇਸ਼ ਕੀਤਾ ਕਿ ਧਰਮ ਇੱਕ ਹੈ, ਤੇ ਧਰਮ ਕਹਿੰਦੇ ਕਿਹਨੂੰ ਨੇ, ਸੱਚ ਨੂੰ, ਤੇ ਸੱਚ ਤੇ ਬਰਕਰਾਰ ਰਹਿਣਾ ਇਹ ਗੱਲ ਬਹੁਤ ਵੱਡੀ ਹੈ। ਗੁਰੂ ਨਾਨਕ ਪਾਤਸ਼ਾਹ ਨੇ ਹੁਣ ਆਖਿਆ, ਕਲ ਯੁਗ ਰਥ ਅਗਨ ਕਾ ਕੂੜ ਅਗੇ ਰਥਵਾਓ। ਕਲ ਯੁਗ ਦਾ ਰਥ ਅਗਨ ਦਾ, ਉਸ ਦਾ ਰਥਵਾਈ ਕੌਣ ਹੈ, ਕੂੜ ਝੂਠਾ। ਧਿਆਨ ਦੇਣਾ, ਰਥਵਾਈ ਜੋ ਝੂਠਾ ਹੋਵੇਗਾ ਤੇ ਰਥ ਅਗਨ ਦਾ ਹੋਵੇਗਾ, ਪਾਰ ਉਤਾਰਾ ਕਿਵੇਂ ਹੋ ਸਕਦਾ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਨੇ ਹੁਣ ਕਲਯੁਗ ਦੇ ਅੰਦਰ ਆ ਕੇ ਸਤਯੁਗ ਵਰਤਾਇਆ ਤੇ ਧਰਮ ਦਾ ਜੋ ਇੱਕ ਪੈਰ ਰਹਿ ਗਿਆ ਉਹਦੀ ਹਾਲਤ ਸਤਿਗੁਰ ਬਿਆਨ ਕਰਦੇ ਨੇ, ਕਲ ਕਾਤੀ ਰਾਜੇ ਕਸਾਈ, ਧਰਮ ਪੰਖ ਕਰ ਉਡਰਿਆ। ਜੋ ਧਰਮ ਦਾ ਇੱਕ ਪੈਰ ਕਲਯੁਗ ਦਾ ਰਹਿ ਗਿਆ ਸੀ ਉਹ ਵੀ ਪੰਖ ਲਾ ਕੇ ਉੱਡ ਚੁੱਕਾ ਸੀ। ਐਸੇ ਕਲਯੁਗ ਦੇ ਅੰਦਰ ਆ ਕੇ ਧਰਮ ਦੀ ਗੱਲ ਗੁਰੂ ਨਾਨਕ ਪਾਤਸ਼ਾਹ ਆਖੀ, ਧਰਮ ਪੰਖ ਕਰ ਉਡਰਿਆ, ਕੂੜ ਅਮਾਵਸ ਸੱਚ ਚੰਦਰਮਾ, ਦਿਸੇ ਨਾਹੀ ਕਹਿ ਚੜਿਆ। ਕੂੜ ਦਾ ਪਸਾਰਾ ਤੇ ਕੂੜ ਦੇ ਪਸਾਰੇ ਅੰਦਰ ਸੱਚ ਦੀ ਗੱਲ ਬੜੀ ਮੁਸ਼ਕਲ ਸੀ। ਕਹਿੰਦੇ ਨੇ ਇੱਕ ਦਿਨ ਸੱਚ ਤੇ ਝੂਠ ਦਾ ਮੇਲ ਹੋ ਗਿਆ। ਸੱਚ ਕਹਿੰਦਾ ਮੈਂ ਬਲੀ ਹਾਂ, ਝੂਠ ਕਹਿੰਦਾ ਨਹੀਂ ਮੈਂ ਬਲੀ।
ਕਹਿੰਦੇ ਨਿਸਤਾਰਾ ਕਿਵੇਂ ਕੀਤਾ ਜਾਏ? ਕਹਿਣ ਲੱਗੀ ਇਸ ਤਰ੍ਹਾਂ ਕਰਨੀ ਆ, ਨਦੀ ਤੇ ਚੱਲ ਕੇ ਇਸ਼ਨਾਨ ਕਰਨੇ ਆ, ਨਿਸਤਾਰਾ ਹੋ ਜਾਏਗਾ। ਨਦੀ ਦੇ ਕਿਨਾਰੇ ਪਹੁੰਚੇ, ਬਸਤਰ ਉਤਾਰੇ, ਇਸ਼ਨਾਨ ਕਰਨ ਲੱਗ ਪਏ। ਕਹਿੰਦੇ ਨੇ ਫੈਸਲਾ ਤਾਂ ਫਿਰ ਨਾ ਹੋਇਆ। ਕਹਿਣ ਲੱਗੇ ਇੰਜ ਕਰੋ, ਜਿਹੜਾ ਲੰਬੀ ਟੁੱਬੀ ਮਾਰੇਗਾ ਉਹ ਬਲੀ ਹੋਵੇਗਾ, ਜਿਹੜਾ ਟੁੱਬੀ ਛੋਟੀ ਮਾਰੇਗਾ ਉਹ ਝੂਠਾ ਹੋਵੇਗਾ। ਕਹਿਣ ਲੱਗੇ ਠੀਕ ਹੈ। ਦੋਵਾਂ ਜਣਿਆਂ ਟੁੱਬੀ ਮਾਰੀ, ਹੁਣ ਸੱਚ ਤੇ ਟੁੱਬੀ ਲੈ ਕੇ ਨੀਵਾਂ ਚਲਾ ਗਿਆ। ਕਹਿੰਦੇ ਨੇ ਝੂਠ ਨਿਕਲਿਆ ਬਾਹਰ, ਜਿਹਨੇ ਸੱਚ ਦੇ ਕੱਪੜੇ ਪਾਏ ਤੇ ਤੁਰ ਪਏ। ਜਦੋਂ ਸੱਚ ਬਾਹਰ ਆਇਆ, ਉਸਨੇ ਤੱਕਿਆ, ਵਾਹ ਝੂਠ, ਤੂੰ ਮੇਰੇ ਨਾਲ ਵੀ ਚਲਾਕੀ ਖੇਡ ਗਈ। ਕੱਪੜੇ ਮੇਰੇ ਪਾ ਕੇ ਚਲਾ ਗਏ, ਪਰ ਫਿਰ ਵੀ ਮੈਂ ਤੇਰੇ ਕੱਪੜੇ ਨਹੀਂ ਪਾਣੇ, ਤੂੰ ਤਾਂ ਮੇਰੇ ਕੱਪੜੇ ਪਾ ਕੇ ਚਲਾ ਗਏ। ਅੱਜ ਐਸਾ ਹੀ ਹੋ ਰਿਹਾ ਕਿ ਝੂਠੇ ਬੰਦੇ ਸੱਚ ਦੇ ਕੱਪੜੇ ਪਾਈ ਤੁਰੇ ਫਿਰਦੇ, ਜਿਨ੍ਹਾਂ ਦੀ ਅੱਜ ਸੰਸਾਰ ਵਿੱਚ ਪੂਜਾ ਹੋ ਰਹੀ ਹੈ। ਲੇਕਿਨ ਝੂਠ ਝੂਠ ਹੀ ਹੈ, ਸੱਚ ਸੱਚ ਹੀ ਹੈ। ਇਸ ਲਈ ਸਤਿਗੁਰ ਕਹਿੰਦੇ ਨੇ, ਮੈਂ ਧਰਮ ਚਲਾਉਣ ਵਾਸਤੇ ਸੰਸਾਰ ਵਿੱਚ ਆਇਆ। ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ, ਧਰਮ ਚਲਾਵਣ ਸੰਤ ਉਭਾਰਣ, ਦੁਸ਼ਟ ਸਭਣ ਕੋ ਮੂਲ ਉਪਾਰਣ, ਦੁਸ਼ਟ ਸਭਣ ਕੋ ਮੂਲ ਉਪਾਰਣ, ਧਰਮ ਚਲਾਵਣ। ਮੈਂ ਧਰਮ ਕਿਉਂ ਚਲਾਇਆ? ਉਹਦਾ ਕਾਰਨ ਪਤਾ ਕੀ ਹੈ? ਖਤਰੀਆਂ ਤੇ ਧਰਮ ਛੋੜਿਆ, ਮਲੇਸ਼ ਪਾਖਿਆ ਗਈ। ਜੋ ਖਤਰੀਆਂ ਨੇ ਆਪਣਾ ਧਰਮ ਹੀ ਛੱਡ ਦਿੱਤਾ, ਭਾਵ ਕਿ ਸ਼ਤਰੀਆਂ ਨੇ, ਸ਼ਸਤਰਧਾਰੀਆਂ ਨੇ ਤਲਵਾਰ ਚਲਾਣੀ ਬੰਦ ਕਰ ਦਿੱਤੀ, ਉਹਨਾਂ ਆਪਣਾ ਧਰਮ ਛੱਡ ਦਿੱਤਾ ਤੇ ਗੁਲਾਮੀ ਛਾ ਗਈ। ਆਪ ਨੂੰ ਯਾਦ ਹੋਵੇਗਾ ਆਪਣਾ ਇਤਿਹਾਸ, ਕਿ ਜਦੋਂ ਸਮਰਾਟ ਅਸ਼ੋਕ ਨੇ ਸ਼ਸਤਰ ਤੱਲੇ ਧਰਿਆ, ਹਿੰਦੁਸਤਾਨ ਗੁਲਾਮ ਹੋ ਗਿਆ। ਹਿੰਦੁਸਤਾਨ ਨੂੰ ਗੁਲਾਮੀ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਉਸਨੇ ਆਪਣਾ ਧਰਮ ਹੀ ਛੱਡ ਦਿੱਤਾ। ਤੇ ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਜਦ ਇਹ ਜ਼ਿੰਮੇਵਾਰੀ ਮੇਰੇ ਪਾਸ ਆਈ ਤੇ ਮੈਂ ਰਾਜ ਨੂੰ ਕਿਵੇਂ ਚਲਾਇਆ? ਧਰਮ ਚਲਾਵਣ ਸੰਤ ਉਬਾਰ, ਠਾਂਡ ਪਿਓ ਮੈਂ ਜੋਰ ਕਰ, ਬਚਣ ਕਹਾ ਸਿਰ ਨਿਆਏ, ਪੰਥ ਚਲੇ ਤਬ ਜਗਤ ਮੇ, ਜਬ ਤੁਮ ਕਰੋ ਸਹਾਇ। ਧਰਮ ਚਲਾਵਣ ਸੰਤ ਉਭਾਰਣ, ਮੈਂ ਧਰਮ ਚਲਾਉਣ ਵਾਸਤੇ ਬਹੁਤ ਵੱਡੀਆਂ ਕੁਰਬਾਨੀਆਂ ਦਿੱਤੀਆਂ। ਜਦੋਂ ਇਹ ਧਰਮ ਦਾ ਕੰਮ ਮੇਰੇ ਪਾਸ ਆਇਆ, ਅਵਸਥਾ ਮੇਰੀ ਛੋਟੀ ਸੀ, ਪਰ ਕੰਮ ਜ਼ਿੰਮੇਵਾਰੀ ਬਹੁਤ ਵੱਡੀ ਸੀ। ਰਾਜ ਸਾਜ ਹਮ ਪਰ ਜਬ ਆਇਓ, ਯਥਾ ਸਕਤ ਤਬ ਧਰਮ ਚਲਾਇਓ। ਪਰ ਅੱਜ ਸੰਸਾਰ ਵਿੱਚ ਕੀ ਹੋ ਰਿਹਾ? ਗੱਲ ਤੇ ਧਰਮ ਦੀ ਹੋਣੀ ਚਾਹੀਦੀ ਹੈ, ਲੇਕਿਨ ਜਿਨ੍ਹਾਂ ਨੂੰ ਰਾਜ ਮਿਲਦਾ ਉਹ ਰਾਜ ਤੇ ਚਲਾ ਸਕਦੇ ਨੇ ਪਰ ਧਰਮ ਨਹੀਂ ਚਲਾ ਸਕਦੇ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਰਾਜ ਮਿਲਿਆ, ਉਹਨਾਂ ਰਾਜ ਨਹੀਂ ਉਹਨਾਂ ਧਰਮ ਚਲਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਧਰਮ ਨੂੰ ਜਨਮ ਦਿੱਤਾ ਹੈ, ਧਰਮ ਨੂੰ ਚਲਾਇਆ ਹੈ, ਰਾਜ ਨਹੀਂ ਚਲਾਇਆ। ਧਰਮ ਚਲਾਵਣ ਸੰਤ ਉਬਾਰਣ, ਦੁਸ਼ਟ ਸਬਲ ਕੋ ਮੂਲ ਉਪਾਰਣ,
जब हम तर्म करम मो आए, देव लोक तब पिता सदाए। मैं तर्म दा पहला कदम चुके है, ते कुर्बानी मैनू कितनी वड्डी देनी पई। तिलक चंजूरा खा प्रभता का, कीनो बड़ू कलू में साका, साधन हेत इति जिन करे, शीश दिया पर सीना उचरी, तर्म हेत साका जिन किया। कलयुग दी अंदर ਇਹ ਧਰਮ ਹਿੱਤ ਸਾਕਾ ਬਹੁਤ ਵੱਡਾ ਸੀ, ਜੋ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਹੈ। ਪਾਤਸ਼ਾਹ ਕਹਿੰਦੇ ਨੇ ਇਹ ਮੇਰੇ ਧਰਮ ਦਾ ਪਹਿਲਾ ਕਦਮ ਹੈ ਕਿ ਪਹਿਲੇ ਕਦਮ ਤੇ ਆਪਣੇ ਪਿਤਾ ਦੀ ਮੈਨੂੰ ਕੁਰਬਾਨੀ ਦੇਣੀ ਪਈ। ਧਰਮ ਹਿੱਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ, ਨਾਟਕ ਚੇਤਕ ਕੀਏ ਕੋ ਕਾਜਾ, ਪ੍ਰਭ ਲੋਕਣ ਆਵਤ ਲਾਜਾ। ਠੀਕਰ ਫੋਰ ਦਲੀਸ ਸਿਰ, ਪ੍ਰਭ ਪੁਰਖਿਆ ਪਿਆਣ, ਤੇਕ ਬਹਾਦਰ ਸੀ ਕਿਰਿਆ, ਕਰੀ ਨ ਕਿਨਹੂ ਮਾਣ, ਤੇਕ ਬਹਾਦਰ ਕੇ ਚਲਤ, ਭਇਓ ਜਗਤ ਕੋ ਸੋਗ, ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ, ਧਰਮ ਚਲਾਵਣ ਸੰਤ ਉਬਾਰ, ਦੁਸ਼ਟ ਸਬਣ ਕੋ ਮੂਲ ਉਪਾਰਣ। ਸੋ ਧਰਮ ਇਸ ਕਲਯੁਗ ਦੇ ਸਮੇਂ ਅੰਦਰ ਚਲਾਉਣਾ ਬੜੀ ਔਖੀ ਦੀ ਬਾਤ ਸੀ, ਪਰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਧਰਮ ਦੀ ਹੀ ਗੱਲ ਕੀਤੀ, ਧਰਮ ਨੂੰ ਨਵਾਂ ਜਨਮ ਦਿੱਤਾ। ਮਿਕਾਲ ਬੜਾ ਸੁੰਦਰ ਕਰਕੇ ਲਿਖਦਾ ਕਿ ਉਹ ਧੰਨ ਗੁਰੂ ਤੇਗ ਬਹਾਦਰ, ਜਿਹਦਾ ਨਾਮ ਤੇ ਤੇਗ ਬਹਾਦਰ ਸੀ, ਪਰ ਮੈਂ ਉਸਨੂੰ ਤੇਗ ਬਹਾਦਰ ਆਖਣਾ ਕਿਉਂਕਿ ਉਹ ਦੁਨੀਆਂ ਦੀ ਟੇਕ ਬਣੀ। ਇਕਬਾਲ ਬੜਾ ਸੁੰਦਰ ਕਰਕੇ ਲਿਖਦਾ, ਕਹਿੰਦਾ ਇਹ ਕੈਸਾ ਧਰਮ ਹੈ ਸਿੱਖ ਧਰਮ, ਜਿਹਦੇ ਬਾਰੇ ਬੜੇ ਸੁੰਦਰ ਲਫ਼ਜ਼ ਉਸਨੇ ਕਹੇ ਨੇ। ਕਹਿੰਦੇ ਮੈਂ ਦੇਖਿਆ ਹੈ ਧਰਮ ਨੂੰ ਕਿ ਇੱਕ ਪਾਸੇ ਤਲਵਾਰ ਤੋਂ ਚੱਲਿਆ, ਪਰ ਜਦੋਂ ਸਰੰਗੀ ਤੇ ਆਇਆ ਖਤਮ ਹੋ ਗਏ, ਮੁੱਕ ਗਿਆ। ਪਰ ਸਿੱਖ ਧਰਮ ਐਸਾ ਹੈ, ਗੁਰੂ ਨਾਨਕ ਪਾਤਸ਼ਾਹ ਨੇ ਮਰਦਾਨੇ ਦੀ ਰੁਬਾਬ ਤੋਂ ਸ਼ੁਰੂ ਕੀਤਾ, ਤਲਵਾਰ ਦੀ ਨੋਕ ਤੇ ਖੜਿਆ ਕਰ, ਤਲਵਾਰ ਦੀ ਨੋਕ ਤੇ ਖੜਿਆ ਕਰਕੇ ਉਪਦੇਸ਼ ਕੀਤਾ, ਭਾਈ ਤੁਸੀਂ ਕੌਣ ਹੋ? ਛਤਰੀ ਕੋ ਪੂਤ ਹੋ, ਬਾਹਮਣ ਕੋ ਨਾਏ। ਤੁਹਾਨੂੰ ਇਹ ਯਾਦ ਰਵੇ ਤੁਸੀਂ ਛਤਰੀ ਦੇ ਪੁੱਤਰ ਹੋ, ਜੇ ਸ਼ਸਤਰ ਤੁਸੀਂ ਵੀ ਤਿਆਗ ਦਿਓਗੇ ਤੇ ਤੁਹਾਡੀ ਵੀ ਹਾਲਤ ਇਹੋ ਜਿਹੀ ਆ ਜਾਏਗੀ। ਧਰਮ ਸੰਸਾਰ ਤੇ ਸੀ, ਲੇਕਿਨ ਉਹ ਧਰਮ ਕੇਵਲ ਮਾਲਾ ਜਪਣ ਵਾਲਾ ਸੀ। ਗੁਰੂ ਨੇ ਆਖਿਆ ਨਾ ਭਾਈ, ਮਾਲਾ ਵੀ ਜਪੋ ਪਰ ਤਲਵਾਰ ਵੀ ਚਲਾਓ। ਜਦੋਂ ਸ਼ਕਤੀ ਤੇ ਭਗਤੀ ਦਾ ਮੇਲ ਕਰ ਦਿੱਤਾ, ਫਿਰ ਇਹ ਧਰਮ ਸੰਸਾਰ ਦੇ ਅੰਦਰ ਐਸਾ ਉਜਵਲ ਆਇਆ ਕਿ ਇਹਨੂੰ ਮੁਕਾਨ ਵਾਲੇ ਤੇ ਮੁੱਕ ਗਏ, ਲੇਕਿਨ ਇਹ ਆਪ ਅਜੇ ਤੱਕ ਨਾ ਮੁਕਿਆ। ਆਓ ਭਾਈ ਇਹ ਧਰਮ ਕਿਹਦਾ? ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਇਸ ਧਰਮ ਨੂੰ ਜਨਮ ਦੇਣ ਵਾਲੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਜਿਨ੍ਹਾਂ ਨੇ ਇਸ ਧਰਮ ਨੂੰ ਸਾਜਨਾ ਕੀਤਾ।
ਧਰਮ ਚਲਾਵਣ ਸਤ ਉਭਾਰਣ ਦੁਸ਼ਟ ਸਬਨ ਕੋ ਬੋਲੇ ਉਪਾਰਣ ਧਰਮ ਚਲਾਵਣ ਸਤ ਬਿਛਾਰੇ
चित में जुद विचारे। दीपक जो उजियारे तीरज धाम बनाए है तन बुद्ध सो दीपक जो उजियारे सो दीपक जो उजिया अन जियो तह को जाग में मुक्ति हार चित में जुद बिचारे अन जियो तह को जाग हार चित में जुद बिचारे। जाने की बटनी मनो हाथ ले कातरता कुतवार बुहारे जाने की बटनी मनो हाथ ले कातरता कुतवार बुहारे कातरता कुतवार बुहारे तन जियो तह को जाग में मुक्ति हार चित में जुद बिचारे जाग में मुक्ति हार चित में जुद बिचारे मुक्ति हार चित में जुद बिचारे त
ਤਨ ਜਿਉ ਤਹਿ ਕੋ ਜਗ ਮੇ ਮੁਖ ਤੇ ਹਰ ਚਿਤ ਮੇ ਜੁਦ ਵਿਚਾਰੇ ਮੁਖ ਤੇ ਹਰ ਚਿਤ ਮੇ ਜੁਦ ਵਿਚਾਰੇ ਤਨ ਜਿਉ ਤਹਿ ਕੋ ਜਗ ਮੇ ਤਨ ਜਨੇ ਦੀ ਮਾਏ ਸਹਿਲਾ ਆਇਆ ਤਨ ਜਨੇ ਦੀ ਮਾਏ ਸਹਿਲਾ ਆਇਆ ਤਨ ਜਿਉ ਤਹਿ ਕੋ ਜਗ ਮੇ ਜੋ ਜਾਣੇ ਤਿਸ ਸਦਾ ਸੁਖ ਹੋਏ ਆਪ ਮਿਲਾਏ ਲੈ ਪ੍ਰਭ ਸੋਏ ਉਹ ਧਨਵੰਤ ਕੁਲਵੰਤ ਪਤਵੰਤ ਜੀਵਨ ਮੁਕਤ ਜਿਸ ਹਿਰਦੈ ਭਗਵੰਤ ਧਨ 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 ਜਨ ਆਇਆ ਤਨ ਜਿਉ ਤਹਿ ਕੋ ਜਗ ਮੇ ਤਨ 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 ਜਨ ਆਇਆ ਜਿਸ ਪ੍ਰਸਾਦ ਸਭ ਜਗਤ ਤਰਾਇਆ ਜਨ ਆਵਣ ਕਾ ਇਹ ਸਵਾਉ ਜਣ ਕੇ ਸੰਗ ਚਿਤ ਆਵੇ ਨਾਉ ਤਨ ਜਿਉ ਤਹਿ ਕੋ ਜਗ ਮੇ ਚਣ ਆਵਣ ਕਾ ਇਹ ਸਵਾਓ ਸਵਾਓ ਕਹਿੰਦੇ ਨੇ ਮਨੋਰਥ ਕਿ ਮੇਰੇ ਆਵਣ ਦਾ ਕੋਈ ਸਵਾਓ ਹੈ ਕੋਈ ਮਨੋਰਥ ਹੈ ਇਸ ਸੰਸਾਰ ਤੇ ਬਿਨਾਂ ਮਨੋਰਥ ਆਏ ਕੀ ਲਾਭ ਹੈ ਪਰ ਸਵਾਓ ਮਨੋਰਥ ਕੋਈ ਕੋਈ ਲੱਭਦਾ ਸਾਰੇ ਨਹੀਂ ਲੱਭ ਲੈਂਦੇ ਚਣ ਆਵਣ ਕਾ ਇਹ ਸੁਆਉ ਚਣ ਕੈ ਸੰਗ ਚਿਤ ਆਵੇ ਨਾਉ ਆਪ ਮੁਕਤ ਮੁਕਤ ਕਰੇ ਸੰਸਾਰ ਸੁਆਉ ਲੱਭੇ ਆਪ ਤੇ ਮੁਕਤ ਹੈ ਲੇਕਿਨ ਸੰਸਾਰ ਨੂੰ ਵੀ ਮੁਕਤ ਕਰ ਜਾਵੇ ਐਸੇ ਜਨ ਦਾ ਸੰਸਾਰ ਵਿੱਚ ਆਉਣਾ ਸਾਹਿਬਾਂ ਨੇ ਤਨਤਾ ਦੇ ਯੋਗ ਆਖਿਆ ਆਪ ਮੁਕਤ ਮੁਕਤ ਕਰੇ ਸੰਸਾਰ ਨਾਨਕ ਤਿਸ ਜਨ ਕੋ ਸਦਾ ਨਮਸਕਾਰ ਧਨ ਜਿਉ ਤਹਿ ਕੋ ਜਗ ਮੇ ਮੁਖ ਤੇ ਹਰ ਚਿਤ ਮੇ ਜੁਦ ਵਿਚਾਰੇ ਤਨ ਜਿਉ ਤਹਿ ਕੋ ਜਗ ਮੇ ਸਫਲਿਉ ਸਤਿਗੁਰ ਸੇਵਿਆ ਸਫਲਿਉ ਸਤਿਗੁਰ ਸੇਵਿਆ ਧਨ ਜਨਮ ਪਰਵਾਨ ਧਨ ਜਨਮ ਪਰਵਾਨ ਤਨ ਜਿਉ ਤਹਿ ਕੋ ਜਗ ਮੇ ਸਫਲਿਉ ਸਤਿਗੁਰ ਸੇਵਿਆ ਧਨ ਜਨਮ ਪਰਵਾਨ ਜਨਮ ਤਨਤਾ ਦੇ ਯੋਗ ਪ੍ਰਵਾਨ ਕਿੰਨਾ ਦਾ
ਜਨਮ ਤੇ ਸੰਸਾਰ ਤੇ ਕਈਆਂ ਨੇ ਲਿਆ, ਪਰ ਜਨਮ ਨੂੰ ਸਫਲਾ ਕੋਈ ਕੋਈ ਬਣਾਉਂਦਾ ਹੈ। ਕਿੰਨਾ ਦਾ ਜਨਮ ਸਫਲਾ ਹੈ, ਸਤਿਗੁਰ ਉਪਦੇਸ਼ ਕਰਦੇ ਨੇ। ਜਿੰਨਾ ਸਤਿਗੁਰੂ ਜੀਵਦਿਆਂ ਮੋਇਆ ਨਾ ਵਿਸਰੈ, ਜਿੰਨਾ ਸਤਿਗੁਰ ਜੀਵਦਿਆਂ ਮੋਇਆ ਨਾ ਵਿਸਰੈ, ਸੇ ਪੁਰਖ ਸੁਜਾਨ ਕੁੱਲ ਉਧਾਰੇ ਆਪਣਾ, ਸੋ ਜਨ ਹੋਵੇ ਪਰਵਾਨ। ਕੇਵਲ ਆਪ ਹੀ ਨਹੀਂ, ਉਹਨਾਂ ਤੇ ਆਪਣੀ ਕੁੱਲ ਦਾ ਵੀ ਉਧਾਰ ਕਰ ਲਿਆ, ਸਾਰਿਆਂ ਨੂੰ ਪ੍ਰਵਾਨ ਚੜਾ ਲਿਆ। ਜੇ ਇੱਕ ਵੀ ਮਨੁੱਖ ਪ੍ਰਭੂ ਦੇ ਕਹਿ ਮੁਤਾਬਕ ਚੱਲ ਪਿਆ, ਕੁੱਲ ਉਧਾਰੇ ਆਪਣਾ, ਸੋ ਜਨ ਹੋਵੇ ਪਰਵਾਨ, ਤਨ ਜਿਉ ਤਹਿ ਕੋ ਜਗ ਮੇ, ਮੁਕਤੇ ਹਰ ਚਿਤ ਮੇ ਜੁਦ ਵਿਚਾਰ, ਤਨ ਜਿਉ ਤਹਿ ਕੋ ਜਗ ਮੇ। ਉਹਨਾਂ ਦਾ ਸੰਸਾਰ ਵਿੱਚ ਆਉਣਾ ਤਨਤਾ ਦੇ ਯੋਗ ਹੈ, ਜਿਨ੍ਹਾਂ ਦੇ ਮੁਖ ਤੇ ਹਰ ਚਿਤ ਮੇ ਜੁਦ ਵਿਚਾਰੇ, ਮੁਖ ਤੇ ਚਿਤ ਤੇ ਜੁਦ ਦੀ ਵਿਚਾਰ। ਕਹਿੰਦੇ ਨੇ ਬੀਕਾਨੇਰ ਅੰਦਰ ਖਾਲਸਾ ਇਕੱਤਰ ਹੋਇਆ, ਸਿੰਘ ਸਾਹਿਬ ਨੇ ਹੁਕਮ ਕੀਤਾ ਕਿ ਭਾਈ ਸ੍ਰੀ ਦਰਬਾਰ ਸਾਹਿਬ ਦੀ ਬੇਅਦਬੀ ਹੋ ਰਹੀ ਹੈ, ਕੌਣ ਸਿੰਘ ਹੈ ਜੋ ਆਪਣੀ ਕੁਰਬਾਨੀ ਦੇ ਕੇ ਇਸ ਨੂੰ ਹਟਾ ਸਕਦਾ। ਉਸ ਵਕਤ ਦੋ ਸਿੰਘ ਹੱਥ ਬੰਨੇ ਸਿਰ ਨੀਵਾਂ ਕੀਤਾ ਤੇ ਬੇਨਤੀ ਕਰਦੇ ਨੇ, ਮਹਾਰਾਜ ਇਹ ਸੇਵਾ ਸਾਨੂੰ ਦਿੱਤੀ ਜਾਏ, ਅਸੀਂ ਸੇਵਾ ਇਹ ਕਰਦੇ ਹਾਂ। ਸਿੰਘ ਸਾਹਿਬ ਦੇ ਹੁਕਮ ਅਨੁਸਾਰ ਇਹ ਦੋ ਸਿੰਘ ਇਸ ਸੇਵਾ ਨੂੰ ਕਮਾਉਣ ਲਈ ਤੁਰ ਪਏ, ਜਿਨ੍ਹਾਂ ਦਾ ਨਾਮ ਇਤਿਹਾਸ ਵਿੱਚ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਕਰਕੇ ਆਏ। ਕਿਸ ਜ਼ਾਲਮ ਦਾ ਖਾਤਮਾ ਕਰਨ ਆ ਰਹੇ ਨੇ ਜੋ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਨਾਚ ਕਰਵਾ ਰਿਹਾ ਸੀ, ਜਿਸ ਦਾ ਨਾਮ ਮੱਸਾ ਰੰਗੜ ਸੀ। ਆਏ ਨੇ, ਪਠਾਣਾ ਵਾਲਾ ਭੇਸ ਧਾਰਨ ਕੀਤਾ ਹੈ, ਚੱਲ ਪਏ ਨੇ। ਜਦੋਂ ਪਹੁੰਚੇ ਸ੍ਰੀ ਹਰਿਮੰਦਰ ਸਾਹਿਬ ਅੰਦਰ, ਬੇਰੀ ਦੇ ਨਾਲ ਘੋੜੇ ਬੰਨੇ ਨੇ, ਅਗਾਂ ਵਧੇ ਨੇ, ਆਵਾਜ਼ ਆਈ, ਕੌਣ ਹੋ? ਕਹਿਣ ਲੱਗੇ, ਜੀ ਮਾਮਲਾ ਦੇਣ ਆਏ। ਇੰਨੀ ਆਵਾਜ਼ ਸੁਣ ਕੇ ਅੰਦਰ ਜਾਣ ਦਿੱਤਾ ਗਿਆ। ਜਦ ਅੰਦਰ ਆਏ ਤੇ ਮੱਸਾ ਰੰਗੜ ਕੰਜਰੀ ਦਾ ਨਾਸ਼ ਵੇਖ ਰਿਹਾ ਸੀ। ਇਹਨਾਂ ਦੋਵਾਂ ਜਣੀਆਂ ਆ ਕੇ ਥੈਲੀਆਂ ਅੱਗੇ ਸੁੱਟ ਦਿੱਤੀਆਂ। ਜਿਸ ਤਰ੍ਹਾਂ ਥੈਲੀਆਂ ਨੂੰ ਫੜਨ ਵਾਸਤੇ ਚੁੱਕਿਆ, ਇੱਕ ਨੇ ਸ੍ਰੀ ਸਾਹਿਬ ਕੱਢੀ, ਸੀਸ ਉਤਾਰਿਆ ਤੇ ਨੇੜੇ ਤੇ ਪਰੋ ਕੇ ਦੋਵਾਂ ਹੀ ਇੱਥੋਂ ਫਰਾਰ ਹੋ ਪੁੱਜੇ ਉੱਥੇ ਬੀਕਾਨੇਰ ਅੰਦਰ, ਜਿੱਥੋਂ ਇਹ ਪ੍ਰਣ ਕਰਕੇ ਚੱਲੇ ਸਨ। ਕਿਉਂਕਿ ਇਹਨਾਂ ਇਹ ਅਰਦਾਸ ਕੀਤੀ ਸੀ ਕਿ ਹੇ ਪ੍ਰਮਾਤਮਾ, ਸਾਨੂੰ ਬਲ ਦੇ ਕਿ ਇਹ ਅਸੀਂ ਬਦਬੀ ਹਟਾ ਸਕੀ। ਤੋ ਸਾਹਿਬ ਕਹਿੰਦੇ ਨੇ, ਐਸੇ ਜੀਵ ਤੰਤਾ ਦੇ ਯੋਗ ਨੇ ਜਿਨ੍ਹਾਂ ਨੇ ਆਪਣੀਆਂ ਜਾਨਾਂ ਕੁਰਬਾਨ ਕਰਕੇ ਵੀ ਗੁਰਦੁਆਰਿਆਂ ਦੀ ਪਵਿੱਤਰਤਾ ਨੂੰ ਕਾਇਮ ਰੱਖਿਆ। ਧੰਨ ਜੀਓ ਤਹਿ ਕੋ ਜਗ ਮੇ, ਮੁਖ ਤੇ ਹਰ ਚਿਤ ਮੇ ਜੁਦ ਵਿਚਾਰੇ,
ਗੁਰਮੁਖ ਪਰ ਉਪਕਾਰੀ ਵਿਰਲਾ ਆਇਆ। ਐਸੇ ਪਰਉਪਕਾਰੀ ਵਿਰਲੇ ਹੀ ਆਉਂਦੇ ਹਨ ਜਿਹੜੇ ਆਪਣਾ ਜੀਵਨ ਤੇ ਸਫਲਾ ਕਰਦੇ ਨੇ, ਦੂਸਰਿਆਂ ਦਾ ਵੀ ਸਫਲਾ ਬਣਾ ਜਾਂਦੇ ਨੇ। ਉਹਨਾਂ ਨੂੰ ਬਾਰ ਬਾਰ ਸਤਿਗੁਰ ਨੇ ਨਮਸਕਾਰ ਆਖੀ। ਗੁਰਮੁਖ ਪਰ ਉਪਕਾਰੀ ਵਿਰਲਾ ਆਇਆ, ਗੁਰਮੁਖ ਸੁਖ ਫਲ ਪਾਏ ਆਪ ਗਵਾਇਆ। ਗੁਰਮੁਖ ਸਫਲ ਜਨਮ ਜਗ ਵਿੱਚ ਆਇਆ, ਧਨ ਜੀਓ ਤਹਿਕੂ ਜਗ ਮੇ, ਮੁਖ ਤੇ ਹਰ ਚਿਤ ਮੇ ਜੁਦ ਵਿਚਾਰੇ, ਧਨ ਜੀਓ ਤਹਿਕੂ ਜਗ ਮੇ। ਉਹਨਾਂ ਦਾ ਆਉਣਾ ਤੇ ਤਨਤਾ ਦੇ ਯੁਗ ਹੈ ਹੀ, ਪਰ ਜਿਹਦੇ ਐਸੇ ਪਰਉਪਕਾਰੀ ਯੋਧਿਆਂ ਨੂੰ, ਬਲਵਾਨਾਂ ਨੂੰ, ਸੂਰਮਿਆਂ ਨੂੰ ਜਨਮ ਦਿੰਦੇ ਨੇ, ਸਤਿਗੁਰ ਨੇ ਉਹਨਾਂ ਨੂੰ ਵੀ ਤਨਤਾ ਦੇ ਯੋਗ ਆਖਿਆ। ਤਨ ਜਨਨੀ ਜਿਨ ਜਾਇਆ, ਉਸ ਜਨਨੀ ਨੂੰ ਵੀ ਤਨਤਾ ਦੇ ਯੋਗ ਆਖਿਆ। ਤਨ ਜਨਨੀ ਜਿਨ ਜਾਇਆ, ਤਨ ਪਿਤਾ ਪਰਦਾਨ। ਉਹ ਪਿਤਾ ਵੀ ਤਨਤਾ ਯੋਗ ਹੈ ਜਿਸਨੇ ਐਸਾ ਲਾਲ ਪੈਦਾ ਕੀਤਾ ਜੋ ਕੌਮ ਦੇ ਮੱਥੇ ਤੋਂ ਕਲੰਕ ਹਟਾ ਸਕਦਾ, ਆਪਣਾ ਖੂਨ ਦੇ ਕੇ ਤੱਬਾ ਧੋ ਸਕਦਾ। ਐਸੇ ਜੀਵ ਤਨਤਾ ਦੇ ਯੋਗ ਹਨ। ਧਨ ਜੀਓ ਤਹਿਕੂ ਜਗ ਮੇ, ਮੁਖ ਤੇ ਹਰ ਚਿਤ ਮੇ ਜੁਦ ਵਿਚਾਰੇ, ਤਨ ਤਨ ਪਿਤਾ, ਤਨ ਤਨ ਕੁਲ, ਤਨ ਤਨ ਸੋ ਜਨਣੀ ਜਿਨ ਗੁਰੂ ਜਣਿਆ ਮਾਏ। ਜਿਨੀ ਗੁਰੂ ਜਣਿਆ ਮਾਏ, ਪਿਤਾ ਤਨਤਾ ਦੇ ਯੋਗ ਹੈ, ਮਾਤਾ ਤਨਤਾ ਦੇ ਯੋਗ ਹੈ, ਉਹ ਗੁਰੂ ਵੀ ਤਨਤਾ ਦੇ ਯੋਗ ਹੈ। ਜਿਸ ਗੁਰੂ ਦਾ ਸਿੱਖ ਉਹਦੇ ਹੁਕਮ ਅਨੁਸਾਰ ਚੱਲਦਾ ਹੈ। ਤਨ ਤਨ ਗੁਰੂ ਜਿਨ ਨਾਮ ਆਰਾਧਿਆ, ਆਪ ਤਰਿਆ ਜਿਨੀ ਡਿੱਠਾ ਤਿਨ ਲੈ ਛਡਾਏ। ਤਨ ਜੀਓ ਤਹਿਕੂ ਜਗ ਮੇ, ਮੁਖ ਤੇ ਹਰ ਚਿਤ ਮੇ ਜੁਦ ਵਿਚਾਰੇ, ਮੁਖ ਤੇ ਹਰ ਚਿਤ ਮੇ ਜੁਦ ਵਿਚਾਰੇ, ਤਨ ਜੀਓ ਤਹਿਕੂ ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਕਾਓ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਣ ਕੋ ਧਾਓ। ਸੂਰਾ ਸੋ ਪਹਿਚਾਨੀਏ, ਸੂਰਾ ਸੋ ਪਹਿਚਾਨੀਏ, ਜੋ ਲੜੇ ਦੀਨ ਕੇ ਹੇਤ, ਧਨ ਜੀਓ ਤਹਿਕੂ ਜਗ ਮੇ। ਸੂਰਾ ਸੋ ਪਹਿਚਾਨੀਏ, ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ, ਕਬੂ ਨ ਛਾਡੇ ਖੇਤ। ਤਨ ਜੀਓ ਤਹਿਕੂ ਜਗ ਮੇ, ਮੁਖ ਤੇ ਹਰ ਚਿਤ ਜੁਦ ਵਿਚਾਰੇ। ਕਿਉਂਕਿ ਸੂਰਮਾ ਹੀ ਉਹ ਹੈ ਜਿਹਦੇ ਮੁਖ ਤੇ ਚਿਤ ਅੰਦਰ ਜੁਦ ਦੀ ਵਿਚਾਰ ਹੈ। ਐਸੀ ਗੱਲ ਨਹੀਂ ਕਿ ਮੁਖ ਤੇ ਕੁਝ ਹੋਰ ਤੇ ਹਿਰਦੇ ਵਿੱਚ ਕੁਝ ਹੋਰ।
ਦਿਲੋਂ ਮੁਹੱਬਤ ਜਿਨ ਸਹੀ ਸੱਚਿਆ ਜਿਨ ਮਨ ਹੋਰ ਮੁਖ ਹੋਰ ਸਿਕਾਡੇ ਕੱਚਿਆ ਰੱਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ ਬਿਸਰਿਆ ਜਿਨ ਨਾਮ ਤੇ ਪੋਈ ਭਾਰਤੀਏ ਆਪ ਲਈਏ ਲੜ ਲਾਏ ਦਰ ਦਰ ਵੇਸ ਸੇ ਤਿਲ ਤਨ ਜਣੇ ਦੀ ਮਾਏ ਆਏ ਸਫਰ ਸੇ ਤਨ ਜੀਓ ਤਹਿ ਕੂ ਜਗ ਮੇ ਮੁਖ ਤੇ ਹਰ ਚਿਤ ਮੇ ਵਿਚਾਰੇ ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ ਪੁਰਜਾ ਪੁਰਜਾ ਕਟ ਮਰੇ ਕਬੂ ਨਾ ਛਾਡੇ ਖੇਤ ਕਬੂ ਨਾ ਛਾਡੇ ਖੇਤ ਪੁਰਜਾ ਪੁਰਜਾ ਕਟ ਮਰੇ ਤਨ ਜਿਓ ਤਹਿ ਕੂ ਜਗ ਮੇ ਮੁਖ ਤੇ ਹਰ ਚਿਤ ਮੇ ਜੁਦ ਵਿਚਾਰੇ ਪੁਰਜਾ ਪੁਰਜਾ ਕਟ ਮਰੇ ਕਬੂ ਨਾ ਛਾਡੇ ਖੇਤ ਐਸਾ ਤੇ ਭਾਈ ਕੋਈ ਹੀ ਕਰ ਸਕਦਾ ਸਾਰੇ ਨਹੀਂ ਕਰ ਸਕਦੇ ਪਰ ਉਹ ਤਨਤਾ ਦੇ ਯੋਗ ਹੈ ਜਿਹੜਾ ਆਪਣਾ ਬੰਦ ਬੰਦ ਕਟਵਾ ਕੇ ਵੀ ਈਨ ਨਹੀਂ ਮੰਨਦਾ ਕੋਪਰੀ ਉਤਰਵਾ ਕੇ ਵੀ ਈਨ ਨਹੀਂ ਮੰਨਦਾ ਐਸੇ ਸੁਰਮੇ ਸਾਡੇ ਸਿੱਖ ਇਤਿਹਾਸ ਅੰਦਰ ਜਿਨ੍ਹਾਂ ਦਾ ਨਾਮ ਬੜੇ ਫਖਰ ਨਾਲ ਲਿਆ ਜਾਂਦਾ ਇਸ ਲਈ ਸਤਿਗੁਰੂ ਵੀ ਕੇ ਹੁਕਮ ਕਰਦੇ ਨੇ ਜਬ ਆਵ ਕੀਓ ਦੁਨਿਧਾਨ ਬਣੇ ਜਬ ਆਵ ਕੀਓ ਦੁਨਿਧਾਨ ਬਣੇ ਅਤ ਹੀ ਰਨ ਮੇਂ ਤਬ ਜੂਝ ਮਰੋ ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ ਪੁਰਜਾ ਪੁਰਜਾ ਕਟ ਮਰੇ ਕਬੂ ਨਾ ਛਾਡੇ ਖੇਤ ਪੁਰਜਾ ਪੁਰਜਾ ਕਟ ਮਰੇ ਕਿਉਂਕਿ ਐਸੀ ਮੌਤ ਵੀ ਕਿਸੇ ਨੂੰ ਨਸੀਬ ਹੁੰਦੀ ਹੈ ਹਰ ਇੱਕ ਮਨੁੱਖ ਨੂੰ ਨਹੀਂ ਕਹਿੰਦੇ ਨੇ ਜਨਮ ਤੇ ਲਿਆ ਲੇਕਿਨ ਜਨਮ ਸਫਲਾ ਨਹੀਂ ਹੋਇਆ ਕੀ ਫਾਇਦਾ ਹੈ ਜਨਮ ਦਾ ਭਾਈ ਸਾਹਿਬ ਭਾਈ ਮਨੀ ਸਿੰਘ ਜਦੋਂ ਬੰਦ ਬੰਦ ਕੱਟਣ ਦਾ ਹੁਕਮ ਹੋਇਆ ਬੜੇ ਖੁਸ਼ ਤੇ ਪ੍ਰਸੰਨ ਹਨ ਕਿ ਮੇਰਾ ਬੰਦ ਬੰਦ ਕੱਟਿਆ ਜਾਣਾ ਕਹਿੰਦੇ ਨੇ ਜਲਾਦ ਆਇਆ ਤੇ ਜਲਾਦ ਨੇ ਆ ਕੇ ਨਾ ਗੁੱਟ ਤੇ ਟੋਕਾ ਮਾਰੇ ਜਦੋਂ ਗੁੱਟ ਤੇ ਟੋਕਾ ਲੱਗਾ ਭਾਈ ਮਨੀ ਸਿੰਘ ਜੀ ਕਹਿਣ ਲੱਗੇ ਉਹ ਨਮਕ ਹਰਾਮਾ ਇਹ ਕੀ ਪਿਆ ਕਰਨਾ ਤੈਨੂੰ ਹੁਕਮ ਹੋਇਆ ਬੰਦ ਬੰਦ ਕੱਟ ਤੂੰ ਮੇਰਾ ਗੁੱਟ ਹੀ ਕੱਟਣ ਲੱਗੇ ਨਮਕ ਹਰਾਮੀ ਨਾ ਕਰ ਨਮਕ ਹਲਾਲੀ ਕਰ ਆਪਣੇ ਮਾਲਕ ਦਾ ਹੁਕਮ ਮੰਨ ਜਲਾਦ ਬੜਾ ਹੈਰਾਨ ਕਹਿਣ ਲੱਗਾ ਧੰਨ ਤੂੰ ਸਿੰਘ ਹੈ ਜਿਹੜਾ ਇਸ ਮੌਤ ਨੂੰ ਗੱਲ ਨਾਲ ਪਿਆ ਲਾਨਾ ਮੈਂ ਤੇ ਕੋਸ਼ਿਸ਼ ਇਹ ਕਰ ਰਿਹਾ ਕਿ ਜਲਦੀ ਜਲਦੀ ਤੇਰੇ ਅੰਗ ਕੱਟਾਂ ਤੇਰਾ ਵੀ ਛੁਟਕਾਰਾ ਤੇ ਮੇਰਾ ਵੀ ਛੁਟਕਾਰਾ ਹੋ ਜਾਏ ਪਰ ਧੰਨ ਤੂੰ ਸਿੰਘ ਹੈ ਜਿਹੜਾ ਕਹਿੰਦਾ ਬੰਦ ਬੰਦ ਕੱਟ ਕਹਿਣ ਲੱਗਾ ਬੰਦ ਬੰਦ ਕਿਉਂ ਕਹਿ ਰਿਹਾ ਵਾ ਕਿਉਂਕਿ ਮੈਂ ਕਲਗੀਧਰ ਦਾ ਸਿੰਘ ਜਿਉਂ ਜਿਉਂ ਬੰਦ ਕੱਟੇਗਾ ਰੰਗ ਹੋਰ ਚੜੇਗਾ ਰੰਗ ਹੋਰ ਸਵਾਇਆ ਹੋਵੇਗਾ ਮੈਨੂੰ ਖੁਸ਼ੀ ਹੋਵੇਗੀ
ਕਿ ਜੋ ਹੁਕਮ ਹੋਇਆ ਮੈਂ ਉਸਨੂੰ ਪੂਰਨ ਤੌਰ ਤੇ ਮੰਨ ਰਿਹਾ। ਧੰਨ ਭਾਈ ਮਨੀ ਸਿੰਘ ਜੀ ਜਿਨ੍ਹਾਂ ਬੰਦ ਬੰਦ ਕਟਵਾ ਕੇ ਇਤਿਹਾਸ ਵਿੱਚ ਆਪਣਾ ਨਾਮ ਕੀਤਾ। ਪੁਰਜਾ ਪੁਰਜਾ ਕਟ ਮਰੇ ਕਬੂ ਨਾ ਛੱਡੇ ਖੇਤ। ਤੈਨੂੰ ਨੀ ਪਤਾ ਕਿ ਜਦੋਂ ਅਸੀਂ ਇਹ ਧਰਮ ਅਪਣਾਇਆ ਇਸ ਧਰਮ ਅੰਦਰ ਸਭ ਤੋਂ ਪਹਿਲੇ ਗੁਰੂ ਨੇ ਆਵਾਜ਼ ਹੀ ਇਹ ਦਿੱਤੀ, ਪਹਿਲਾ ਮਰਨ ਕਬੂਲ ਜੀਵਨ ਕੀ ਛੱਡਿਆਸ। ਕਿਉਂਕਿ ਜਿਹੜੇ ਮੌਤ ਤੋਂ ਡਰ ਜਾਂਦੇ ਨੇ ਉਹ ਬਾਰ ਬਾਰ ਮਰਦੇ ਨੇ, ਤੇ ਜਿਨ੍ਹਾਂ ਨੇ ਮੌਤ ਨੂੰ ਗੱਲ ਨਾਲ ਲਾ ਲਿਆ ਹੋਵੇ ਉਹਨਾਂ ਦਾ ਬਾਰ ਬਾਰ ਮਰਨਾ ਨਹੀਂ ਹੁੰਦਾ, ਬਾਰ ਬਾਰ ਮਰਨਾ ਨਹੀਂ ਹੁੰਦਾ, ਕਿਉਂਕਿ ਉਹਨਾਂ ਨੇ ਮੌਤ ਨੂੰ ਹੀ ਗੱਲ ਨਾਲ ਲਾਇਆ। ਐਸੀ ਗੱਲ ਨਹੀਂ ਕਿ ਬੰਦ ਕੱਟਣ ਨਾਲ ਕਿਸੇ ਨੂੰ ਤਕਲੀਫ ਨਹੀਂ ਹੁੰਦੀ, ਤਕਲੀਫ ਤੇ ਬੜੀ ਹੁੰਦੀ ਹੈ, ਲੇਕਿਨ ਜਿਹੜੇ ਮੌਤ ਨੂੰ ਗੱਲ ਨਾਲ ਲਾ ਲੈਣ ਨਾ ਉਹਨਾਂ ਨੂੰ ਤਕਲੀਫ ਨਹੀਂ ਹੁੰਦੀ। ਪਹਿਲਾ ਮਰਨ ਕਬੂਲ ਜੀਵਨ ਕੀ ਛੱਡਿਆਸ, ਹੋ ਸਭਨਾ ਕੀ ਰੇਨਕਾ ਤੋ ਆਓ ਹਮਾਰੇ ਪਾਸ। ਧਨ ਜੀਓ ਤਹਿਕੂ ਜਗ ਮੇ ਮੁਕਤੇ ਹਰ ਚਿਤ ਮੇ ਜੁੱਧ ਵਿਚਾਰੇ, ਜੋ ਤੋ ਪ੍ਰੇਮ ਖਿਲਣ ਕਾ ਚਾਓ ਸਿਰ ਧਰ ਤਲੀ ਗਲੀ ਮੋਰੀਆਓ। ਜੋ ਤੋ ਪ੍ਰੇਮ ਖਿਲਣ ਕਾ ਚਾਓ ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਤਰੀਜੇ ਸਿਰ ਦੀਜੇ ਕਾਨ ਨਖੀਜੇ, ਸਿਰ ਦੀਜੇ ਕਾਨ ਨਖੀਜੇ। ਇੱਥੇ ਤੇ ਭਾਈ ਸਿਰ ਪਹਿਲੇ ਮੰਗਿਆ ਜਾ, ਕਿਉਂਕਿ ਸਤਿਗੁਰ ਕਹਿੰਦੇ ਨੇ ਜੇ ਤੁਹਾਡੇ ਮਨ ਵਿੱਚੋਂ ਮੌਤ ਦਾ ਡਰ ਕੱਢ ਦੇਵਾਂਗਾ ਨਾ ਸਦਾ ਜੀਵਤ ਰਹੋਗੇ। ਜੇ ਮੌਤ ਦਾ ਡਰ ਮਨ ਵਿੱਚ ਪਿਆ ਰਿਹਾ ਤੇ ਬਾਰ ਬਾਰ ਮੌਤ ਹੁੰਦੀ ਰਹੇ। ਇਸ ਲਈ ਗੁਰੂ ਨੇ ਸਭ ਤੋਂ ਪਹਿਲੇ ਮਨ ਅੰਦਰੋਂ ਮੌਤ ਦਾ ਡਰ ਕੱਢ ਦਿੱਤਾ, ਮੌਤ ਦਾ ਡਰ ਐਸਾ ਕੱਢਿਆ। ਭਗਤ ਜੀ ਕਹਿੰਦੇ ਨੇ ਕਬੀ ਐਸੀ ਹੋਏ ਪਰੀ ਮਨ ਕੋ ਪਾਵਤ ਕੀਨ, ਮਰਨੇ ਤੇ ਕਿਆ ਡਰਪਣਾ ਜਬ ਹਾਥ ਸਧੌਰਾ ਲੀਨ। ਮਰਨੇ ਤੇ ਕਿਆ ਡਰਪਣਾ, ਭਈ ਹੁਣ ਮਰਨ ਤੋਂ ਕੀ ਡਰਨਾ। ਸਿੱਖਾਂ ਨੇ ਮੌਤ ਨੂੰ ਤੇ ਕਬੂਲ ਲਏ, ਮੌਤ ਨੂੰ ਮੰਨ ਲਿਆ, ਮੌਤ ਨੂੰ ਗੱਲ ਦੇ ਨਾਲ ਲਾ ਲਿਆ, ਇਸ ਲਈ ਇਹਨਾਂ ਨੂੰ ਮੌਤ ਤੋਂ ਡਰ ਨਹੀਂ ਲੱਗਦਾ। ਇਹ ਮੌਤ ਨੂੰ ਆਪ ਅੱਗੇ ਵੱਧ ਕੇ ਗੱਲ ਨਾਲ ਲਾ ਲੈਂਦੇ ਨੇ। ਇੱਕ ਪਿਆਸ ਦਾ ਨਜ਼ਾਰਾ, ਜਦ ਕਿਤੇ ਬੈਠੇ ਉਹ ਨਵਾਬ ਫੌਜ ਵਾਲੇ ਗੱਲਾਂ ਕਰ ਰਹੇ ਸਨ, ਕਹਿੰਦੇ ਨੇ ਕਿ ਅਸੀਂ ਸਿੱਖ ਮੁਕਾ ਦਿੱਤੇ ਨੇ, ਅੱਜ ਅਸੀਂ ਸਿੱਖਾਂ ਦਾ ਸਫਾਇਆ ਕਰ ਦਿੱਤਾ ਹੈ। ਤੇ ਦੋ ਸਿੰਘ ਸੁਣ ਰਹੇ ਸਨ, ਕਹਿਣ ਲੱਗੇ ਅਸੀਂ ਇਹ ਕੀ ਸੁਣ ਰਹੇ ਹਾਂ ਕਿ ਸਿੰਘਾਂ ਦਾ ਸਫਾਇਆ ਕਰ ਦਿੱਤਾ ਗਿਆ, ਹੁਣ ਕੋਈ ਨਜ਼ਰ ਨਹੀਂ ਆਵੇਗਾ। ਇਤਿਹਾਸ ਵਿੱਚ ਨਾਮ ਬੋਤਾ ਸਿੰਘ ਤੇ ਗਰਦਾ ਸਿੰਘ ਕਰਕੇ ਆਇਆ। ਕਹਿੰਦੇ ਨੇ ਚੁੰਗੀ ਤੇ ਬਹਿ ਗਏ, ਆਉਣ ਜਾਣ ਵਾਲੇ ਮੁਸਾਫਰ ਨੂੰ ਲਾ ਦਿੱਤਾ ਟੈਕਸ। ਕਹਿਣ ਲੱਗੇ ਵੀ ਸਿੰਘ ਅਜੇ ਮਰੇ ਨੀ, ਸਿੰਘ ਅਜੇ ਮੁੱਕੇ ਨੀ, ਸਿੰਘ ਅਜੇ ਖਤਮ ਨੀ ਹੋਏ। ਗਰਜਾ ਸਿੰਘ ਤੇ ਬੋਤਾ ਸਿੰਘ ਬੈਠੇ ਨੇ, ਗੱਡੇ ਨੂੰ ਆਨਾ ਤੇ ਖੋਤੇ ਨੂੰ ਟਕਾ ਮਸੂਲ ਦੇ ਕੇ ਜਾਓ, ਐਵੇਂ ਇੱਥੋਂ ਪਾਰ ਨੀ ਹੋਣ ਦੇਣਾ। ਜਦ ਪਤਾ ਲੱਗਾ ਫੌਜਾਂ ਨੂੰ, ਫੌਜਾਂ ਕੀਤੀ ਚੜਾਈ,
ਗਰਜਾ ਸਿੰਘ ਬੋਤਾ ਸਿੰਘ ਸਾਧ ਸੰਗਤ ਹੱਥ ਵਿੱਚ ਕੇਵਲ ਉਹਨਾਂ ਦੇ ਮੁਗਦਰ ਫੜੇ ਹੋਏ ਸਨ, ਸੋਟੇ ਫੜੇ ਹੋਏ ਸਨ। ਉਹਨਾਂ ਸਲੋਤਰਾਂ ਦੇ ਨਾਲ ਹੀ ਉਹਨਾਂ ਫੌਜਾਂ ਦਾ ਨਾਸ ਕਰਦੇ ਹੋਏ ਆਪਣਾ ਆਪ ਕੁਰਬਾਨ ਕਰ ਦਿੱਤਾ, ਭਾਵ ਕੇ ਵੱਧ ਕੇ ਆਪਣੀ ਮੌਤ ਨੂੰ ਸੀਨੇ ਦੇ ਨਾਲ ਲਾਇਆ, ਪਿਛਾ ਨਹੀਂ ਹਟਦੇ। ਇਸ ਲਈ ਸਤਿਗੁਰੂ ਉਪਦੇਸ਼ ਕਰਦੇ ਨੇ ਕਿ ਤਨਤਾ ਦੇ ਯੋਗ ਹਨ ਉਹ ਸਿੰਘ ਜਿਹੜੇ ਕਿ ਮੌਤ ਨੂੰ ਕਬੂਲ ਦੇ। ਤਨ ਜੀਓ ਤਹਿ ਕੂ ਜਗ ਮੇ ਮੁਖ ਤੇ ਹਰ ਚਿਤ ਮੇ ਜੁਦ ਤੇ ਅਨਿਤ ਨਾ ਨਿਤ ਰਹੇ ਜਸ ਨਾਵ ਚਰੇ ਭਵ ਸਾਖ ਤਾਰੇ, ਕਿਉਂਕਿ ਇਸ ਦੇਹ ਨੇ ਸਦਾ ਥੋੜੀ ਰਹਿਣੇ, ਇਸ ਦੇਹ ਨੇ ਸਦਾ ਨਹੀਂ ਰਹਿਣਾ, ਇਸ ਵਾਸਤੇ ਭਾਈ ਇਸ ਦੇਹ ਨੂੰ ਬਚਾਉਣਾ, ਇਸ ਅੰਦਰ ਕੁਰਬਾਨੀ ਦਾ ਜਜ਼ਬਾ ਰੱਖ। ਜੇ ਕਿਸੇ ਗਰੀਬ ਨੂੰ ਮਜ਼ਲੂਮ ਨੂੰ ਤੇਰੀ ਲੋੜ ਪੈ ਗਈ ਹੈ ਤੇ ਤੂੰ ਭਾਈ ਆਪਣੀ ਕੁਰਬਾਨੀ ਦੇਣੀ ਹੈ। ਦੇਹ ਅਨਿਤ ਨਾ ਨਿਤ ਰਹੇ ਜਸ ਨਾਵ ਚਰੇ ਭਵ ਸਾਖਰ ਤਾਰੇ, ਤੀਰ ਜੁਤਾਮ ਬਣਾਏ ਇਹ ਤਨ ਬੁੱਧ ਸੋ ਦੀਪਕ ਜੋ ਪੁੱਜ, ਗਿਆਨੀ ਕੀ ਬਡਣੀ ਮਨੋ ਹੱਥ ਲੈ, ਕਾਤਰ ਤਾ ਕੁਤਵਾਰ ਬਹਾਰੇ, ਕਾਤਰ ਤਾ ਕੁਤਵਾਰ ਬਹਾਰੇ। ਤਨ ਜੀਓ ਤਹਿ ਕੂ ਜਗ ਮੇ ਮੁਖ ਤੇ ਹਰ ਚਿਤ ਮੇ ਜੁਦ ਵਿਚਾਰੇ, ਤਨ ਤਨ ਸੋ ਗੁਰ ਸਿੱਖ ਕਹੀਏ ਜੋ ਸਤਿਗੁਰ ਸਰਣੀ ਜਾਏ ਪਿਆ, ਜੋ ਸਤਿਗੁਰ ਸਰਣੀ ਜਾਏ ਪਿਆ। ਤਨ ਜੀਓ ਤੈ ਕੋ ਜਾਗ ਮੇ ਮੁਖ ਤੇ ਹਰ ਚਿਤ ਪਿਛਾਰੇ, ਤਨ ਜੀਓ ਤੈ ਕੋ ਜਾਗ ਮੇ ਮੁਖ ਤੇ ਹਰ ਚਿਤ ਮੇ ਜੁਦ। ਮੁਕਤੇ ਹਰ ਚਿਤ ਮੇ ਜੁਦ ਵਿਚਾਰ।